ਆ ਲਾਲ ਬਟਨ ਤੋਂ ਕਰ ਦਿਓ ਜੀ ਚੈਨਲ ਨੂੰ ਸਬਸਕ੍ਰਾइब और ਨਾਲ ਲੱਗੇ ਘੰਟੀ ਦੇ ਬਟਨ ਨੂੰ ਜ਼ਰੂਰ ਦਬਾ ਦਿਓ ਤਾਂ ਕਿ ਦੁਨੀਆ ਦੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ट्रक वाले मेरे वीर हैं, ਅਸੀਂ ਵੀ ਖਾਨਦਾਨੀ ट्रक वाले हैं। ਜੇ ट्रक ਚਲਾਉਂਦੇ ਸਾਨੂੰ ਪਤਾ नहीं ਸੀ लगना भी नशा चंगा ਹੁੰਦਾ कि माड़ा ਹੁੰਦਾ। खाधे बिना ट्रक चलदा। नशा उस बंदे लिए बहुत माड़ा है ਜਿਹੜਾ पी के गलियां च खरूद पाਉਂਦਾ है, ਜਿਹੜਾ 18 घंटे हिंदुस्तान च जेठ ਦੇ ਮਹੀਨੇ ਚ ਗਰਮੀ ਦੀ ਰੁੱਤੇ ਸੀਟ ਤੇ ਬੈਠਦਾ ਹੈ। ਭੁੱਖੀ ਖਾਧੇ ਬਿਨਾ ट्रक नहीं ਚੱਲਦਾ। ਇਹ ਗੱਲਾਂ ਹੈ, ਮਾਰੀ ਜਾਓ ਗੱਲਾਂ ਦਾ ਕੜਾ ਜਿੰਨਾ ਮਰਜੀ। ਨਸ਼ਾ ਤਾਂ ਚਾਹ ਚ ਵੀ ਹੁੰਦਾ, ਨਸ਼ਾ ਕਾਫੀ ਦੇ ਸ਼ਾਟ ਚ ਵੀ ਹੁੰਦਾ, ਨਸ਼ਾ ਗੀਤਾਂ ਦਾ ਵੀ ਹੁੰਦਾ, ਨਸ਼ਾ ਜ਼ਮੀਨ ਦਾ ਵੀ ਹੁੰਦਾ, ਨਸ਼ਾ ਹਥਿਆਰ ਦਾ ਵੀ ਹੁੰਦਾ। ਲਾ ਵੀ ਸਾ ਉਹ ਭਾਈ ਨਵਾਂ ਟਰਾਲਾ ਕਿਹੜਾ ਟੈਂਪੂ ਹੈ ਤੇਰਾ 98 ਚੱਲ।